ਕੀ ਹੈਗਾ ਤੁਹਾਡਾ? ਦੇਖੋ ਪੰਜਾਬ ਸਰਕਾਰ ਦੀ ਜਿਹੜੀ ਮੰਡੀਆਂ ਦੇ ਵਿੱਚ ਝੋਨੇ ਦੀ ਖਰੀਦ ਹੈ, ਅੱਜ ਪਹਿਲਾ ਦਿਨ ਸਰਨਾ ਮੰਡੀ ਦੇ ਵਿੱਚ ਮੇਰੀ ਵੀ ਡਿਊਟੀ ਲੱਗੀ ਹੈ ਅਤੇ ਆਪਣੀ ਡਿਊਟੀ ਨਿਭਾਉਂਦਾ ਹੋਇਆ ਸਾਰੇ ਮੇਰੇ ਵਰਕਰ ਸਾਥੀ ਆਏ ਆ, ਆਫੀਸਰ ਸਾਹਿਬਾਨ ਸਾਰੇ ਆਏ ਦੇ ਆ। ਮੇਰੀ ਤੁਹਾਡੀ ਕੇਵਲ ਰਾਏ, ਇਹ ਮੇਰੀ ਬੇਨਤੀ ਹੈ ਸਾਰੇ ਅਫਸਰਾਂ ਅੱਗੇ, ਬਿਲਕੁਲ ਵੀ ਕਿਸੇ ਵੀ ਕਿਸਾਨ ਨੂੰ ਤੰਗ ਨਹੀਂ ਕੀਤਾ ਜਾਏ, ਉਹਦੇ ਟਾਈਮ ਟੂ ਟਾਈਮ ਝੋਨਾ ਚੁੱਕਿਆ ਜਾਏ, ਉਹ ਟਾਈਮ ਟੂ ਟਾਈਮ ਉਹਦੇ ਪੈਸੇ ਦਿੱਤੇ ਜਾਣ। ਅਗਰ ਕੋਈ ਵੀ ਆਫੀਸਰ ਕੁਤਾਹੀ ਕਰਦਾ, ਬਿਲਕੁਲ ਵੀ ਸਰਕਾਰ ਦੇ ਸਿੱਧੇ ਆਦੇਸ਼ ਆ, ਉਹਨੂੰ ਬਖਸ਼ਿਆ ਨਹੀਂ ਜਾਏਗਾ। ਜੋ ਮੇਰੀ ਤੁਹਾਡੀ ਕੇਵਲ ਰਾਏ, ਕਿਸਾਨਾਂ ਨੂੰ ਵੀ ਬੇਨਤੀ ਹੈ, ਕਿਸਾਨ ਵੀ ਆਪਣਾ ਝੋਨਾ ਜਿਹੜਾ ਨਾ ਥੋੜ੍ਹਾ ਸੁਕਾ ਕੇ ਲਿਆਉਣ, ਨਾ ਕਿਸਾਨ ਨੂੰ ਨੁਕਸਾਨ ਹੋਵੇ, ਨਾ ਆੜ੍ਹਤੀ ਨੂੰ ਨੁਕਸਾਨ ਹੋਵੇ, ਨਾ ਸ਼ੈਲਰ ਨੂੰ ਨੁਕਸਾਨ ਹੋਵੇ। ਇਹ ਮੇਰੀ ਉਹਨਾਂ ਅੱਗੇ ਪ੍ਰਾਰਥਨਾ। ਬਾਕੀ 24 ਘੰਟੇ ਲਈ ਪੰਜਾਬ ਸਰਕਾਰ ਸਾਰੇ ਕਿਸਾਨਾਂ ਨਾਲ, ਸਾਰੇ ਲੋਕਾਂ ਨਾਲ ਖੜ੍ਹੀ ਹੈ। ਜਿੱਥੇ ਵੀ ਕੋਈ ਪਰੇਸ਼ਾਨੀ ਕੋਈ ਆਉਂਦੀ ਹੈ, ਉਹ ਦੱਸਣ, ਜੇ ਕਿਤੇ ਬਾਰਦਾਨੇ ਦੀ ਕੋਈ ਕਮੀ ਆਉਂਦੀ ਹੈ, ਬਾਰਦਾਨਾ ਪੂਰਾ ਕੀਤਾ ਜਾਏਗਾ। ਆਫੀਸਰ ਸਾਹਿਬਾਨਾਂ ਨੂੰ ਵੀ ਕੋਈ ਪਰੇਸ਼ਾਨੀ ਆਉਂਦੀ ਹੈ, ਮੇਰੇ ਨਾਲ ਗੱਲ ਕਰ ਲੈਣ, ਉਹ ਕੰਪਲੀਟ ਕੀਤਾ ਜਾਏਗਾ, ਉਹਨਾਂ ਦੀ ਵੀ ਪਰੇਸ਼ਾਨੀਆਂ ਦੂਰ ਕੀਤੀ ਜਾਣਗੀਆਂ। ਫਿਰ ਮੇਰੀ ਤੁਹਾਡੀ ਕੇਵਲ ਰਾਏ, ਸਾਰੇ ਹੀ ਲੋਕਾਂ ਨੂੰ, ਸਾਰੇ ਹੀ ਕਿਸਾਨਾਂ ਨੂੰ ਅਪੀਲ ਹੈ, ਪ੍ਰਾਰਥਨਾ ਵੀ ਆਪਣਾ ਝੋਨਾ ਜਿਹੜਾ ਸੁਕਾ ਕੇ ਲਿਆਉਣ ਅਤੇ ਵਧੀਆ ਤਰੀਕੇ ਦੇ ਆਪਣੇ। ਭਾਜੀ, ਆੜ੍ਹਤੀਆਂ ਦੀ ਮੰਗ ਹੈਗੀ ਆ ਪਿਛਲੇ ਲੰਬੇ ਸਮੇਂ ਤੋਂ ਵੀ ਸਰਨੇ 'ਚ ਪੱਕੀ ਮੰਡੀ ਕਰਵਾਈ ਜਾਏ। ਇਹ ਨਰੋਟ ਮਹਿਰੇ ਜਿਹੜਾ ਸਾਡਾ ਸਰਪੰਚ ਆ, ਨਰੋਟ ਮਹਿਰੇ ਦੀ ਪੰਚਾਇਤ ਦੀ ਜ਼ਮੀਨ ਜਿਹੜੀ ਆ, ਉਹਦਾ ਮਤਾ ਪਾ ਕੇ ਇਹ ਠੀਕ ਹੈ, ਆੜ੍ਹਤੀਆਂ ਦੀ ਡਿਮਾਂਡ ਜਾਇਜ਼ ਹੈ ਔਰ ਜਲਦ ਤੋਂ ਜਲਦ ਮੰਡੀ ਜਿਹੜੀ ਹੈ ਬਣਾਈ ਜਾਏਗੀ। ਉਹ ਸਾਰੀਆਂ ਜਿਹੜੀਆਂ ਫਾਰਮੈਲਿਟੀਆਂ ਪੂਰੀਆਂ ਕਰਦੇ ਪਏ, ਜਿਹੜੀਆਂ ਫਾਰਮੈਲਿਟੀਆਂ ਪੂਰੀਆਂ ਹੋ ਜਾਣਗੀਆਂ ਅਤੇ ਮੰਡੀ ਵੀ ਬਣਾ ਦਿੱਤੀ। ਸਰ, ਜਿਸ ਤਰ੍ਹਾਂ ਦੇਖਿਆ ਕਿ ਕੱਚੀ ਮੰਡੀ ਹੈਗੀ, ਇੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਪੁਖਤਾ ਪ੍ਰਬੰਧ ਨਹੀਂ ਹੈ, ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ, ਬਿਜਲੀ ਦਾ ਵੀ ਅਸੀਂ ਦੇਖਿਆ ਕੋਈ ਪ੍ਰਬੰਧ ਨਹੀਂ ਹੈ, ਉੱਥੇ ਜਿਹੜੀ ਲੇਬਰ ਵੀ ਹੈ ਜਿਹੜੀ ਹੈ ਉਹ ਵੀ ਦੇਖਿਆ ਵੀ ਇੱਥੇ ਗੰਦ ਜਿਹੜਾ ਜ਼ਿਆਦਾ ਪਾਉਂਦੀ ਹੈਗੀ ਹੈ, ਲੋਕਾਂ ਕੋਲੋਂ ਕੰਪਲੇਂਟ ਹੈਗੀ ਹੈ ਇਸ ਚੀਜ਼। ਮੇਰੀ ਆੜ੍ਹਤੀਆਂ ਅੱਗੇ ਬੇਨਤੀ ਹੈ, ਵੈਸੇ ਵੀ ਇਹਨਾਂ ਕੋਲ ਸਾਰਾ ਸਿਸਟਮ ਹੁੰਦਾ, ਆੜ੍ਹਤੀਆਂ ਕੋਲ ਇਹਨਾਂ ਨੂੰ ਲਾਇਸੈਂਸ ਉਸ ਲਈ ਇਸ਼ੂ ਕੀਤਾ ਜਾਂਦਾ, ਇਹਨਾਂ ਕੋਲ ਤਰਪਾਲਾਂ ਹੁੰਦੀਆਂ ਨੇ, ਬਾਕੀ ਠੀਕ ਹੈ, ਇਹਨਾਂ ਕੋਲ ਸਾਰੇ ਸਿਸਟਮ ਹੁੰਦੇ ਆ। ਜੇ ਕਿਤੇ ਮਾੜੀ ਮੋਟੀ ਕੋਈ ਕਮੀ ਪੇਸ਼ੀ ਹੈਗੀ ਹੈ ਤਾਂ ਕੋਈ ਗੱਲ ਨਹੀਂ, ਉਹਨੂੰ ਦੂਰ ਕੀਤਾ ਜਾਏਗਾ। ਤਾਂ ਇਸੇ ਕਰਕੇ ਇਹਨਾਂ ਦੀ ਡਿਮਾਂਡ ਹੈ ਵੀ ਪੱਕੀ ਮੰਡੀ ਬਣਾਈ ਜਾਏ, ਅਤੇ ਪੱਕੀ ਮੰਡੀ ਮੇਰਾ ਖਿਆਲ ਹੈ ਵੀ ਅਗਲੇ ਕਣਕ ਦੇ ਸੀਜ਼ਨ ਤੋਂ ਪਹਿਲੇ ਪਹਿਲੇ ਆਪਾਂ ਕੁਛ ਨਾ ਕੁਛ ਕਰ ਲੈਣਾ ਹੈ। ਪਹਿਲੀ ਤਰੀਕ ਤੋਂ ਸਰ ਆਪਣੀ ਖਰੀਦਾਂ ਸ਼ੁਰੂ ਹੋ ਗਈਆਂ, ਅਤੇ ਚਲੋ ਜਿਸ ਤਰ੍ਹਾਂ ਕਣਕਾਂ ਝੋ ਆਪਣੀ ਪੈਡੀਆਂ ਪੱਕਦੀਆਂ ਜਾਣਗੀਆਂ, ਉਸੇ ਹਿਸਾਬ ਨਾਲ ਮੰਡੀ ਜਾਉਂਦੀਆਂ, ਅਤੇ ਜਿਹੜੀਆਂ ਪਰਚੇਜ ਆਪਣੀ ਜਿਹੜੀ ਆ ਸ਼ੁਰੂ ਹੋ ਗਈ ਆ। ਅਤੇ ਇਸ ਵਾਰ ਚਲੋ ਸਰਕਾਰ ਦਾ ਇੱਕ ਵਧੀਆ ਉਪਰਾਲਾ ਵੀ ਚੱਲਣ ਡਿਆ ਕਿ ਜਿਹੜੀਆਂ ਪੇਮੈਂਟਾਂ ਉਹ ਨਾਲ ਦੀ ਨਾਲ ਹੀ ਖਾਤੇ 'ਚ ਪਾ ਕੇ, ਅਤੇ ਉਹ ਔਨਲਾਈਨ ਹੀ ਜ਼ਿਮੀਂਦਾਰਾਂ ਦੇ ਖਾਤਿਆਂ 'ਚ ਵੀ ਪਾਈ ਜਾਣਗੀ। ਇਹ ਅੱਗੇ ਹੁੰਦਾ ਸੀ ਕਿ ਆਪਾਂ ਉਹਨਾਂ ਨੂੰ ਪੈਸੇ ਕਢਾ ਕੇ ਦਿੰਦੇ ਸੀ, ਇਸ ਵਾਰ ਸਰਕਾਰ ਦੀਆਂ ਸ਼ਰਤਾਂ ਦੇ ਮੁਤਾਬਕ ਆਪਾਂ ਉਹਨਾਂ ਨੂੰ ਚੈੱਕ ਥਰੂ ਜਾਂ NFT ਥਰੂ ਹੀ ਦੇ ਸਕਦੇ। ਬਾਕੀ ਮੌਸਮ ਸਾਫ਼ ਹੋ ਗਿਆ, ਅਤੇ ਵਾਹਿਗੁਰੂ ਅੱਗੇ ਅਰਦਾਸ ਆ ਕਿ ਸਾਡਾ ਜਿਹੜਾ ਸੀਜ਼ਨ ਅਤੇ ਆੜ੍ਹਤੀਆਂ ਦੀ ਫਸਲਾਂ ਟਾਈਮ ਦੀਆਂ ਸਾਂਭੀ ਜਾਣ, ਅਤੇ ਕਿਸੇ ਪ੍ਰਕਾਰ ਦੀ ਜਿਹੜੀ ਮੁਸ਼ਕਲਾਂ ਨਾ। ਇਸ ਅੱਜ MLA ਸਾਹਿਬ ਨੇ ਦੌਰਾ ਵੀ ਕੀਤਾ ਹੈਗਾ, ਕੀ ਆਸ਼ਵਾਸਨ ਦਿੱਤਾ ਤੁਹਾਨੂੰ? ਸਾਨੂੰ ਆਸ਼ਵਾਸਨ ਇਹੀ ਦਿੱਤਾ ਕਿ ਕੋਈ ਗੱਲ ਨਹੀਂ, ਕੋਈ ਬਾੜਦਨੇ ਦੀ ਤੰਗੀ ਨਹੀਂ ਆਏਗੀ, ਅਤੇ ਬਾਕੀ ਇਹ ਵੀ ਮੌਸਮ ਸਾਫ਼ ਦੇ ਨਾਲ ਨਾਲ ਹੀ ਲਿਫਟਿੰਗ ਦਾ ਵੀ ਵਧੀਆ ਜਿਹੜਾ ਉਹਨਾਂ ਨੇ ਕਿਹਾ ਕਿ ਤੁਹਾਡਾ ਜਿਹੜਾ ਲਿਫਟਿੰਗ ਵੀ ਨਾਲ ਹੀ ਕਰਵਾਵਾਂਗੇ, ਅਤੇ ਨਾਲ ਹੀ ਤੁਹਾਡੀ ਜਿਹੜੀਆਂ ਪੇਮੈਂਟਾਂ ਵੀ ਨਾਲ ਦੀ ਨਾਲ ਹੀ।